टिकटॉक स्टार प्लाट जगह थोड़ी है यार, ये जगह बहुत थोड़ी है, बंदे बहुत ज्यादा आंदे पे ना। जी जी 18 नवंबर। बिस्मिल्लाहिर्रहमानिर्रहीम, अस्सलामुअलैकुम, क्या हाल है दोस्तों, ठीक हो, तबीयत से ठीक है? अल्हम्दुलिल्लाह मैं भी ठीक हाँ, उम्मीद है तुसा सब भी ठीक हो सो। मेरा नाम हमजा सुल्तान है, तुसा वेदे पे यूट्यूब चैनल सन ऑफ सुल्तान। वेलकम बैक टू द न्यू व्लॉग। दोस्तों आज का व्लॉग बहुत खास भी है, बहुत दुखी भी है, और मतलब बहुत खुशी का भी है। खास, दुखी और खुशी, दोस्तों ये हुण थोड़े उत्ते डिपेंड करेंदा कि तुसा मेरे मेरी ऑडियंस मेरी फैमिली यूट्यूब फैमिली दुख सुनना चाहो पहले खुशी सुनना चाहो तुसा आप मैनू दसो। मैं अंदाजा लांदा पया क्योंकि मैं थोड़ा काफ़ी वाकिफ हाँ, मैं भी तां आंदा, मैं बिल्कुल वाकिफ हाँ थोड़ा, मैं भी ठीक है जी। तो यार पहले ये दस के अपने फैमिली नू खुशी दसूं, दुख दसूं या सरप्राइज दूं? पहले ओ कभी खुशी कभी गम, कभी खुशी कभी गम, ना जुदा होंगे हम। तो व्यूअर्स, खुशी जड़ा ये है कि अबू होनी दा एक जड़ा पहला फर्ज है बेटियां दे तरफों, उस चो एक पहला फर्ज पूरा करते पैन, ये बहुत बड़ी खुशी आती है वालदैन वास्ते कि उन्होंने बेटी का फर्ज उन्होंने पूरा कर छोड़िया। हाँ तो व्यूवर्स, खुशी तुसा सुन ली है, खुशी क्या है हूँ जड़ा है ना, तुसा दुख और सरप्राइज वास्ते जड़ा है ना थोड़ा इंतजार करो, इंतजार करो, ब्रेक ते पैर दियो ताकि मैं नाश्ता वाश्ता कर लवा, थानू ही करवेंदा, नाश्ता करके बाद मिलते हैं। ओए होए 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 होए, व्यूवर्स नाश्ते च पराठा ते पराठे दे उत्ते मक्खन, देसी स्टाइल खांदे हो, खांदे हो तो आ वणो निवे खांदे तो अपने घर पराठा बनवा लो कड़क ते नाल जेड़ा थोड़ा जिया मक्खन रखवा लो ते खा लो, बड़ा मजा आ सके। A few moments later, पर हूँ गल ये कि वजीर मैंने ये दस के मेहमान आते पैन ज्यादा, ठीक है, पूरी बिरादरी हो सी, ठीक है, हिन मर्द औरतां ना आसन, सिर्फ मर्द आसन, उन्हों की सैटिंग तू क्या आदा कितने होनी चाहिए है। मैं तो आदा प्लाट इट करवा, लेकिन शाम का टाइम हो सी, प्लाट या लाइटिंग वगैरह तो कोई नहीं है जी खास। मैं कहना प्लाट में बेहतर है, मेहमान ज्यादा नहीं नहीं यार, प्लाट सही है, प्लाट के थोड़ी कुर्सियां बुर्सियां रखवा छोड़े सु, ठीक है, बुलावा के दिन गर्मी थी नहीं है, नहीं नहीं पखे मौसम ही नहीं है, रात दा केड़ा पखे दी जरूरत पौंदी है, हुन मौसम वीआईपी हो गया, उथे मैं आदा करवा के उथे जड़ा ना नाल वाली जड़ी दीवार है दुकान वाली उस दे उते बंदा एक सर्च लाइट नहीं होंदी ਉਹ ਲਵਾ ਛੋੜੇ ਸੀ, ਬਸ ਨਿਜ਼ਾਮ ਚੱਲ ਰਿਹਾ ਸੀ, ਮੈਂ ਸਰਚ ਲਾਈਟ ਗਿੰਨਾ, ਉਹ ਹੁਣ ਲੱਗ ਵੀ ਗਿਆ ਸੀ, ਕਹਿੰਨੋ ਸਦੇ ਨੇ ਮਿਸਤਰੀ ਨੂੰ ਸੱਦ ਲਿਆ, ਜਾੜੀਦਾਰ ਖੜਾ ਹੈ, ਮੈਂ ਵੇਂਦਾ ਪਿਉਂ ਨਹੀਂ ਬਾਗ ਦੇ ਬਿਟਾਲੀ ਛਾਲੀ ਛਾਂ ਕੇ ਨੂੰ ਲੱਕੜੀਆਂ ਸਹੀ ਕਰਕੇ ਜਿਹੜੀਆਂ ਹੀ ਬਾਗ ਲੱਕੜੀਆਂ ਵਗੈਰਾ ਕੋਈ ਦਰਖਤ ਵਗੈਰਾ ਖੜੇ ਨਾ ਸਹੀ ਕਰਕੇ ਛਾਂਗੋ, ਉਸ ਕੋਲ ਸਹੀ ਕੰਮ ਕਰਵਾ, ਠੀਕ ਹੈ, ਔਰ ਦੂਜੇ ਨੰਬਰ ਤੇ ਵਾਪਸ ਆ ਤੇ ਪਲਾਟ ਦੀ ਜਿਹੜਾ ਨਾ ਮੈਂ ਸਫਾਈ ਸਫਾਈ ਕਰ ਦੇ। 1 ਆਵਰ ਲੇਟਰ, ਵਿਵਰਸ ਅੱਜ ਬਹੁਤ ਗਰਮੀ ਹੈ और कम भी बहुत ज़्यादा है, कम शम करवेंदे हैं वजीर को सारे, काफ़ी कम वजीर कर छोड़े हैं, काफ़ी हूँ सानू सैटिंग शैटिंग ही करवानी है खट्टा दी कुर्सियां दी मेहमान वास्ते, बड़ा हालात खराब है, गर्मी बहुत, प्लाट चूहे खट्टा शट्टा चाल है, ये प्लाट खट्टा सही नहीं, ना ना ये तू रखी ही सही नहीं तो ब्याह वाल इतने रख ही ना बस उड़ा ही जिमें मैं तो नादा पे, नहीं प्लाट सही नहीं है, प्लाट जगह थोड़ी है यार, ये जगह बहुत थोड़ी है, बंदे बहुत ज्यादा आंदे पे ना, काफ़ी बिरादरी आती पई, अल यार दी बस्ती आले आसन, उडू बस्ती काजी आले आसन, इडू आले आसन, सारे आसन, चाचू होनी दे नाल कुछ बंदे शंदे हो सन। हाँ क्या आता भाई, हुण देखो ये प्लाट चे, ठीक है, अगर उत्थे रखे ने ओ जगह सिर्फ लंबाई चे पूरी ए खुली जगह है, वैसे खूबसूरती इथे ज्यादा लगसी है ना, खूबसूरती इथे लगसी, हुण देखो त्रै इथे आन चा, वत रात दा टाइम हो गया तो वत लाइटिंग दा मसला, इतने लाइटिंग का मसला है, पखे शखे लावण का मसला है, हाँ ये भी है, बहुत इतने सोहना भी लग सी, इवें करते हैं ना जिमें ये त्रै खट्टा पईयां ना, इन्हों त्रै खट्टा की जाते इवें हिक बही आवे सी आराम नाल, ठीक है, हिक डे आवे दिए वो रस्ते खाली करके ना दो खट्टा इवें त्रै आवे सन, ठीक है, बाकी इनू ही इवें चार पांच खट्टा लग लग वैसन,
ਇਡੂ ਵੀ ਇਵੇਂ ਲੱਗ ਵੈਸਨ ਠੀਕ ਹੈ ਹਰ ਇੱਕ ਸਾਈਡ ਤੋਂ ਚਾਰ ਚਾਰ ਤਰ੍ਹਾਂ ਤਰ੍ਹਾਂ ਖੱਟਾਂ ਇੱਕ ਇੱਕ ਚੇਅਰ ਦੋ ਦੋ ਚੇਅਰ ਨਾਲ ਰੱਖ ਛੋੜੇ ਸੋ ਖੱਟਾਂ ਦੇ ਨਾਲ ਹਾਂ ਬਸ ਇੱਕ ਇੱਥੇ ਦੋ ਤਰ੍ਹਾਂ ਇੱਥੇ ਹਾਂ ਜਾਂ ਖੱਟਾਂ ਦੇ ਪਿੱਛੂ ਚੇਅਰ ਰੱਖਦੇ ਵੈਸੋ ਜਿਹੜੇ ਨੌਜਵਾਨ ਤਬਕਾ ਆਉਂਦਾ ਉਹ ਚੇਅਰ ਤੇ ਬਹਿਦਾ ਸੀ ਬਾਕੀ ਬਜ਼ੁਰਗ ਮੋਟੇ ਮੇਰੇ ਜੈ ਉਹ ਖੱਟਾਂ ਦੇ ਬਸ ਤਾਂ ਕੁਰਸੀਆਂ ਨੂੰ ਨਾ ਉਸਮਾਨ ਕੁਰਸੀਆਂ ਨੂੰ ਖੱਟਾਂ ਦੇ ਪਿੱਛੂ ਰੱਖੋ ਕਿਆ ਸਲਾਹ ਹੈ ਇਹ ਕੁਰਸੀਆਂ ਜਿਹੜੀਆਂ ਨੇ ਨਾ ਕੁਝ ਕੁਰਸੀਆਂ ਇਵੇਂ ਦੋ ਦੋ ਕਰਕੇ ਨਾ ਇਵੇਂ ਹਰ ਖੱਟ ਦੇ ਪਿੱਛੋਂ ਇਵੇਂ ਆਉਂਦੀਆਂ ਵਾਂ ਉਹ ਪਿਛਲੀ ਸਾਈਡ ਜਿਹੜੀ ਹੈ ਉਹ ਥੋੜ੍ਹੀ ਕਵਰ ਹੋ ਗਿਆ ਸੀ ਕੁਰਸੀਆਂ ਨਾ ਇਹ ਨਿਸਵਾਰੀ ਇਹ ਪਰੋਂ ਰੱਖ ਇਵੇਂ ਦੋ ਦੋ ਕਰਕੇ ਖੱਟਾਂ ਦੇ ਨਾ ਖੱਟਾਂ ਦੇ ਨਾਲ ਇਵੇਂ ਦੋ ਦੋ ਕਰਕੇ ਇਵੇਂ ਰੱਖਦਾ ਵਾਂ ਵਿਵਰਸ ਜਿੰਨੀ ਸਾਨੂੰ ਸਮਝ ਆਉਂਦੀ ਹੈ ਉਤਨੇ ਹਿਸਾਬ ਨਾਲ ਉਸ ਤਰੀਕੇ ਨਾਲ ਅਸਾਂ ਦਾ ਆਪਣਾ ਸੈਟਿੰਗ ਸ਼ੈਟਿੰਗ ਕਰ ਛੋੜੀਏ ਮਜ਼ੀਦ ਹੁਣ ਵੱਡੇ ਬਜ਼ੁਰਗ ਨਿਕਲ ਸਨ ਤਾਂ ਉਹਨਾਂ ਨੂੰ ਪਤਾ ਲੱਗ ਸੀ ਬਈ ਅਸਾਂ ਨੌਜਵਾਨਾਂ ਕਿਆ ਸੈਟਿੰਗ ਕੀਤੀ ਹੈ ਕਾਫੀ ਇਹ ਜੇ ਹੁੰਦਾ ਸਾਡੀ ਸੈਟਿੰਗ ਪਸੰਦ ਨਾ ਸੀ ਉਹਨਾਂ ਆਪਣੀ ਕਰਾਉਣੀ ਹੈ ਪਰ ਵੇਖਦੇ ਹਾਂ ਕੀ ਹੁੰਦਾ ਹੁਣ ਬਿਸਤਰੇ ਵਗੈਰਾ ਲਾਉਂਦੇ ਪੈਣ ਝੁੱਲੀਆਂ ਛੁੱਲੀਆਂ ਪਾਉਂਦੇ ਪੈਣ ਬਹੁਤ ਉਸ ਤੋਂ ਬਾਅਦ ਸੈਟਿੰਗ ਇਨਸ਼ਾਅੱਲਾ ਪ੍ਰੋਗਰਾਮ ਜਿਵੇਂ ਸਟਾਰਟ ਹੁੰਦਾ ਬਸ ਵੇਖਾ ਵੈਸੇ ਪਾਣੀ ਸਹੀ ਕਰਕੇ ਵਜ਼ੀਰ ਪਰੌਂਕਾ ਸਹੀ ਕਰਕੇ ਦੇਵੇ ਹੈ ਨਾ ਜਿਵੇਂ ਜ਼ਮੀਨ ਇਵੇਂ ਜੰਮ ਵਜੇ ਮਿੱਟੀ ਛਿੱਟੀ ਉੱਡੇ ਨਾ ਮਹਿਮਾਨਾਂ ਸ਼ਮਾਨਾਂ ਨੂੰ ਮਿੱਟੀ ਨਾ ਲੱਗੇ ਖਿਆਲ ਰੱਖ ਮਿੱਟੀ ਚ ਮਰਨਾ ਹੁਣ ਮਹਿਮਾਨਾਂ ਨੂੰ ਤਾਂ ਮਿੱਟੀ ਖਾਰੇ ਨਾ ਲਵਾਉਂ ਨਾ ਨਹੀਂ ਪਾਊਡਰ ਨਾ ਲਵਾ ਉਹ ਮੇਕਅਪ ਕਰਕੇ ਆ ਸਨ ਸਭ ਵਿਵਰਸ ਹੁਣ ਟਾਈਮ ਹੋ ਗਿਆ ਪੇਟ ਪੂਜਾ ਕਰਨ ਦਾ ਪੇਟ ਪੂਜਾ ਕਰ ਲੈਂਦੇ ਮੈਨੂੰ ਮੂੰਹ ਜ਼ਿਆਦਾ ਸ਼ਦੀਦ ਕਿਸਮ ਦੀ ਗਰਮੀ ਭੁੱਖ ਲੱਗ ਗਈ ਹੈ ਖਾਣਾ ਖਾ ਲਓ ਬਾਅਦ ਉਸ ਤੋਂ ਬਾਅਦ ਮਿਲਦੇ ਹਾਂ ਵਿਵਰਸ ਅਲਹਮਦੁਲਿਲਾ ਖਾਣਾ ਛਾਣਾ ਖਾ ਲਿਆ ਆ ਦਿਨ ਕੇ ਦੁਪਹਿਰਾਂ ਦਾ ਖਾਣਾ ਜਿਵੇਂ ਖਾਓ ਲੰਚ ਕਰੋ ਉਸ ਤੋਂ ਬਾਅਦ ਥੋੜ੍ਹੀ ਦੇਰ ਨਾ ਸਮ ਵਨੋ ਅਸਾਂ ਸਮ ਗਏ ਹੁਣ ਉੱਠ ਗਏ ਹੁਣ ਵਹਿੰਦੇ ਹਾਂ ਧਾਵਣ ਧੋਵਣ ਦਾਹ ਧੋ ਕੇ ਕੱਪੜੇ ਛੱਪੜੇ ਪਾ ਕੇ ਪੱਪੂ ਬੜ ਕੇ ਬਾਅਦ ਬਾਹਰ ਚੱਲ ਸੋ ਠੀਕ ਹੈ ਮਹਿਮਾਨ ਹੀ ਜਬ ਤੱਕ ਆ ਵੈਸੇ ਅਲਹਮਦੁਲਿਲਾ ਵਿਵਰਸ ਮੈਂ ਤਿਆਰ ਸ਼ਿਆਰ ਹੋ ਗਿਆ ਕੱਪੜੇ ਛੱਪੜੇ ਪਾ ਕੇ ਹੁਣ ਮਹਿਮਾਨ ਵਗੈਰਾ ਵੀ ਕੁਝ ਆਉਣ ਲੱਗ ਗਏ ਬਾਹਰ ਦਾ ਨਿਜ਼ਾਮ ਵਗੈਰਾ ਹੀ ਵੇਖਦੇ ਹਾਂ ਕਿਆ ਬੜਾ ਕਿਆ ਨਹੀਂ ਬੜਾ ਵਜ਼ੀਰ ਗਰੀਬ ਦੇ ਹਵਾਲੇ ਹੀ ਸਭ ਕੁਝ ਕੁਝ ਮਹਿਮਾਨ ਆ ਗਏ ਕੁਝ ਆਉਣੇ ਚੱਲਦੇ ਹਾਂ ਬਾਹਰੋਂ ਕੁਝ ਮਹਿਮਾਨ ਵਗੈਰਾ ਸਾਡੇ ਆ ਗਏ ਕੁਝ ਜਿਹੜਾ ਹੁਣ ਆਉਣੇ ਵਜ਼ੀਰ ਜਿਤਨੇ ਹੀ ਮਹਿਮਾਨ ਆਉਂਦੇ ਪਹਿਲਾਂ ਖਾਸ ਹਨ ਸਾਡੇ ਵਾਸਤੇ ਬੇਹੱਦ ਖਾਸ ਮਹਿਮਾਨ ਹਨ ਸਾਡੇ ਵਿਊਵਰਸ ਕਾਫੀ ਮਹਿਮਾਨ ਆ ਗਏ ਕਾਫੀ ਅਜਾ ਆਉਣੇ ਅਜਾ ਪੂਰੀ ਫੈਮਿਲੀ ਨਹੀਂ ਆਈ ਕਾਫੀ ਆ ਚੁੱਕੇ ਇਹ ਵੇਖੋ ਅਲਹਮਦੁਲਿਲਾ ਰੌਣਕ ਹੀ ਰੌਣਕ ਹੋ ਗਈ ਹੈ ਇਹ ਵੇਖੋ ਬਜ਼ੁਰਗਾਂ ਨਾਲ ਸਾਰਿਆਂ ਨਾਲ ਵਿਊਵਰਸ ਇੱਥੇ ਸਾਡੀ ਫੈਮਿਲੀ ਅਲਹਮਦੁਲਿਲਾ ਸਾਰੀ ਇਕੱਠੀ ਆਉਂਦੀ ਪਈ ਅਜਾ ਤੱਕ ਕਾਫੀ ਬੰਦੇ ਨਹੀਂ ਆਏ ਜਿਹੜੇ ਆਉਣੇ ਨੂੰ ਉਹਨਾਂ ਦਾ ਇੰਤਜ਼ਾਰ ਕਰਨਾ ਪੂਰੀ ਫੈਮਿਲੀ ਜੇ ਟਾਈਮ ਇਕੱਠੀ ਹੋਵੇ ਸੀ ਇੱਕ ਇੱਕ ਫਰਦ ਇਕੱਠਾ ਹੋਵੇ ਸੀ ਬਜ਼ੁਰਗ ਸਾਰੇ ਆ ਵੈਸੇ ਉਸ ਤੋਂ ਬਾਅਦ ਸਾਡੀ ਡੇਟ ਫਿਕਸ ਹੋ ਸੀ ਔਰ ਡੇਟ ਫਿਕਸ ਕਰਨ ਵਾਲੇ ਸਾਰੇ ਬਜ਼ੁਰਗ ਬੈਠੇ ਅਸਾਂ ਜਿਹੜੇ ਨੌਜਵਾਨ ਅਸਾਂ ਪਿੱਛਾਂ ਖੜੋ ਕੇ ਵੀਡੀਓ ਬਣਾਉਂਦੇ ਖੜੋਤੇ ਹਾਂ ਬਾਕੀ ਡੇਟ ਫਿਕਸ ਕਰਨ ਵਾਲਾ ਕੰਮ ਉਹਨਾਂ ਦਾ ਹੁੰਦਾ ਹੁਣ ਇਨਸ਼ਾਅੱਲਾ ਡੇਟ ਫਿਕਸ ਕਿਹੜੀ ਕਰਦੇ ਨੇ ਆਪਸ ਵਿੱਚ ਮਸ਼ਵਰਾ ਵਗੈਰਾ ਕਰਦੇ ਪੈਣ ਉਸ ਤੋਂ ਬਾਅਦ ਵੇਖੋ ਕਿ ਡੇਟ ਫਿਕਸ ਕਰਦੇ ਨੇ ਸਾਨੂੰ ਅਜਾ ਨਹੀਂ ਪਤਾ ਜੀ ਜੀ 18 ਨਵੰਬਰ ਉਹ ਅਲਹਮਦੁਲਿਲਾ ਡੇਟ ਫਿਕਸ ਹੋ ਗਈ ਹੈ ਡੇਟ ਫਿਕਸ ਹੋਈ ਹੈ 18 ਨਵੰਬਰ ਹੁਣ ਦੁਆ ਕਰੋ ਤੁਸੀਂ ਵੀ ਮੇਰੀ ਫੈਮਿਲੀ ਹੋ ਹੁਣ ਸਾਡੀ ਸਾਰੀ ਫੈਮਿਲੀ ਵੀ ਅਲਹਮਦੁਲਿਲਾ ਦੁਆ ਕਰ ਸੀ ਅੱਲਾ ਪਾਕ ਇਹਨਾਂ ਦੇ ਨਸੀਬ ਅੱਛੇ ਫਰਮਾਵੇ ਹੈਵੀ ਕਿਸਮ ਦਾ ਸੀਨ ਨੇ ਚਾਹੇ ਦੇ ਨਾਲ ਵਿਵਰ ਸਾਰੇ ਮਹਿਮਾਨ ਹੁਣ ਚਾਏ ਵਗੈਰਾ ਪੀ ਕੇ ਮਿਠਾਈਆਂ ਸ਼ਿਠਾਈਆਂ ਖਾ ਕੇ ਅਲਹਮਦੁਲਿਲਾ ਹੁਣ ਖੈਰ ਖਰੀਅਤ ਨਾਲ ਹਰ ਕੋਈ ਆਉਂਦਾ ਪਿਆ ਘਰ ਵਹਿੰਦੇ ਪੈਣ ਹਰ ਕੋਈ ਆਪਣੇ ਆਉਣ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਸਾਨੂੰ ਟਾਈਮ ਦਿੱਤਾ ਅਲਹਮਦੁਲਿਲਾ ਵਿਵਰਸ ਖੈਰ ਖਰੀਅਤ ਨਾਲ ਸਭ ਮਹਿਮਾਨਾਂ ਨੂੰ ਬਹੁਤ ਅੱਛੇ ਤਰੀਕੇ ਨਾਲ ਅਟੈਂਡ ਕੀਤਾ ਡੇਟ ਫਿਕਸ ਹੋ ਗਈ ਹੈ
ਤੁਸਾਂ ਵੀ ਤੁਹਾਨੂੰ ਵੀ ਖਾਈਏ ਡੇਟ ਫਿਕਸ ਹੋ ਗਈ ਅਲਹਮਦੁਲਿਲਾ ਅੱਲਾਹ ਪਾਕ ਖੈਰ ਕਰੇ ਹਰਦਮ ਖੈਰ ਕਰੇ ਹੁਣ ਆਪ ਨੂੰ ਪਤਾ ਹੈ ਇਹ ਚੀਜ਼ ਜਿਹੜੀ ਹੈ ਨਾ ਇਹ ਦੋਸਤੋ ਇਹ ਬਹੁਤ ਜ਼ਿਆਦਾ ਜਿਹੜਾ ਨਾ ਉਹ ਹੁੰਦਾ ਹੈ ਕਿ ਇੱਕ ਫੈਮਿਲੀ ਤੋਂ ਕੋਈ ਬੱਚਾ ਜੇ ਟਾਈਮ ਦੂਰ ਹੁੰਦਾ ਜੁਦਾ ਹੁੰਦਾ ਤਾਂ ਵਾਲਦੈਨ ਅਤੇ ਔਰ ਭੈਣਾਂ ਬਿਰਾਵਾਂ 'ਤੇ ਕਿਆ ਗੁਜ਼ਰਦੀ ਤੁਹਾਨੂੰ ਆਪ ਨੂੰ ਇਸ ਚੀਜ਼ ਦਾ ਅੰਦਾਜ਼ਾ ਉਹ ਸੀ ਠੀਕ ਹੈ ਜੀ ਤਾਂ ਉਹਦਾ ਪ੍ਰੋਗਰਾਮ ਖਾਸ ਵੀ ਆਈ ਬਹੁਤ ਖਾਸ ਆਈ ਖੁਸ਼ੀ ਵੀ ਆਈ ਔਰ ਦੁੱਖ ਵੀ ਆਈ ਦੁੱਖ ਇਹ ਕਿ ਕੁਝ ਨਹੀਂ ਆਉਂਦੀ ਹੁਣ ਸਾਡੀ ਬਾਜੀ ਸਾਡੀ ਸਿਸਟਰ ਸਾਡੀ ਮਹਿਮਾਨ ਨੇ ਉਸ ਤੋਂ ਬਾਅਦ ਉਸ ਲੱਗੇ ਵੰਜਣਾ ਠੀਕ ਹੈ ਜੀ ਇਹ ਬਹੁਤ ਬੜਾ ਦੁੱਖ ਹੁੰਦਾ A few moments later viewers ਅੱਜ ਬਹੁਤ ਜ਼ਿਆਦਾ ਗਰਮੀ ਹੱਬਸ ਓਏ ਹੋਏ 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 ਪਾੜਾਂ ਪੱਟ ਹੱਬਸ ਆਈ ਓਏ ਹੋਏ ਇਹ ਵੇਖ ਇਹ ਦਾਤਾ ਨਹੀਂ ਹੈ ਇਹ ਸਾਰਾ ਪਸੀਨਾ ਹੈ ਬੇ ਪਸੀਨਾ ਪਸੀਨਾ ਹੁਣ ਏ ਸੀ ਜਾਣ ਬੈਠਾ ਕੰਮ ਕਾਰ ਮਹਿਮਾਨ ਯੇ ਵੋ ਬੜਾ ਥੱਕ ਗਏ ਹੈ ਦਸਤਰਖਾਨ ਲੱਗ ਗਿਆ ਹੁਣ ਖਾਣਾ ਛਾਣਾ ਖਾ ਕੇ ਵਤ ਇਨਸ਼ਾਲਾ ਸਾਰਾ ਤੁਹਾਨੂੰ ਪਤਾ ਲੱਗ ਪਿਆ ਸੀ ਅੱਜ ਖਾਣਾ ਛਾਣਾ ਬਿਲਕੁਲ ਲੱਗ ਗਿਆ ਹੁਣ ਇਨਸ਼ਾਲਾ ਖਾਣਾ ਛਾਣਾ ਖਾ ਕੇ ਇਨਸ਼ਾਲਾ ਤੁਹਾਡੇ ਨਾਲ ਗੱਪ ਸ਼ੱਪ ਹੋ ਸੀ ਦੋਸਤੋ ਦੀ ਨੈਕਸਟ ਡੇ ਜਨਾਬ ਮੋਹਤਰਮ ਕਿਬਲਾ ਕੀ ਹਾਲ ਹੈ ਠੀਕ ਹੋ ਖੈਰੀਅਤ ਤੇ ਦਰਬਾਰ ਹੋ ਸਕਦਾ ਚੱਕਰ ਲਾਉਂਗਾ ਮੈਂ ਤਾਂ ਤੁਹਾਨੂੰ ਆਖਿਆ ਤੂੰ ਆ ਬਲਕਿ ਤੁਹਾਡਾ ਇਹ ਫੇਸਬੁੱਕ ਵਾਲੇ ਤਾਂ ਕੰਮ ਬੜਾ ਪੱਟੀ ਪੈਣਾ ਅਗਰ ਤੁਸੀਂ ਉਸ ਦਿਨ ਆ ਕੇ ਇੱਕ ਦੋ ਬਣਾ ਲਓ ਨਾ ਐਸੇ ਨੂੰ ਬੋਲਿਆ ਸੀ ਕਿ ਇਨਸ਼ਾਅੱਲਾ ਉਹਦੇ ਪਰ ਆਵਾਮ ਦਾ ਇੱਕ ਕਰਾਊਡ ਉਸ ਵੀ ਜ਼ਫਰ ਸਪਾਈ ਦਾ ਨਾਮ ਵਿੱਚ ਬਹੁਤ ਚੱਲਾ ਹੈ ਲੋਕ ਵਾਕੀ ਆਦੇ ਹਨ ਜੋ ਅੱਜ ਕੱਲ ਐਸ ਕੇ ਚੱਲ ਰਹੀ ਹੈ ਸਰ ਬਹੁਤ ਖਿਆਲ ਰੱਖੇ ਹੀ ਮੈਨੂੰ ਠੋਕ ਛੋੜੇ ਅੱਗੂ ਅੱਗੂ ਸਮਝਾਉਣ ਵਾਲਾ ਵਜ਼ੀਰ ਇਹ ਵਕਾਰ ਸਿੰਘ ਪੱਕੀ ਠੁੱਕੀ ਪਈ ਵਜ਼ੀਰ ਉਹਨੂੰ ਸਿਗਰਟ ਦੇ ਸੂਟੇ ਨ ਉਹਨੂੰ ਧੂਏ ਦਾ ਧੂਏ ਉਹ ਧੂਏ ਗਾਡੀ ਪਿੱਛਾ ਕਰਵੇਂਦਾ ਪਿਆ ਅੱਲਾ ਖੈਰ ਕਰੇ ਓਕੇ ਜਨਾਬ ਬਹੁਤ ਸ਼ੁਕਰੀਆ ਅੱਲਾ ਸਰ ਫਾਰੂਕੀ ਸਰ ਵਿਵਰਸ ਬੰਦਾ ਜਿਤਨਾ ਹੀ ਥੱਕਾ ਹੋਇਆ ਹੋਵੇ ਨਾ ਜੇ ਟਮ ਪੀਰ ਬਾਬਾ ਦਾ ਦੀਦਾਰ ਹੋ ਵਣੇ ਨਾ ਤੇ ਬਸ ਸਾਰੀ ਥਕਾਵਟ ਉੱਡ ਵੈਂਦੀ ਹੈ ਵਿਵਰਸ ਵਲੌਗ ਦੇ ਸ਼ੁਰੂ ਵਿੱਚ ਮੈਂ ਤੁਹਾਡੇ ਨਾਲ ਤਰੇ ਚੀਜ਼ਾਂ ਦਾ ਜ਼ਿਕਰ ਕੀਤਾ ਹੈ ਦੋ ਚੀਜ਼ਾਂ ਮੈਂ ਤੁਹਾਨੂੰ ਐਕਸਪਲੇਨ ਕਰ ਚੁੱਕਾ ਔਰ ਸ਼ੇਅਰ ਵੀ ਕਰ ਚੁੱਕਾ ਔਰ ਤੀਜੀ ਚੀਜ਼ ਇਹ ਹੈ ਕਿ ਟਿਕਟੋਕ ਸਟਾਰ ਸਾਹਿਬਜ਼ਾਦਾ ਵਕਾਰ ਸੁਲਤਾਨ ਮੇਰੇ ਕੋਲ ਆਏ ਮੈਂ ਹੀ ਸਰਪ੍ਰਾਈਜ਼ ਹੋ ਗਿਆ ਤੁਸੀਂ ਵੀ ਸਰਪ੍ਰਾਈਜ਼ ਹੋ ਗਏ ਹੋ ਮੇਰੇ ਦੋਸਤ ਵੀ ਸਰਪ੍ਰਾਈਜ਼ ਹੋ ਗਏ ਅਚਾਨਕ ਆਏ ਖੈਰ ਬਹੁਤ ਖੁਸ਼ੀ ਹੋਈ ਹੈ ਉਹਨਾਂ ਦਾ ਹੀ ਬਹੁਤ ਜ਼ਿਆਦਾ ਸ਼ੁਕਰੀਆ ਹੁਣ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਸੀ ਅਗਰ ਪਸੰਦ ਆਇਆ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਜ਼ਰੂਰ ਕਰੋ ਠੀਕ ਹੈ ਅੱਲਾਹ ਪਾਕ ਤੁਹਾਨੂੰ ਔਰ ਸਾਨੂੰ ਦੋਹਾਂ ਜਹਾਨਾਂ ਦੀ ਕਾਮਯਾਬੀ ਔਰ ਖੁਸ਼ੀ ਅਤਾ ਫਰਮਾਵੇ ਬਹੁਤ ਸਾਰਾ ਪਿਆਰ ਬਹੁਤ ਸਾਰੀਆਂ ਦੁਆਵਾਂ ਅੱਲਾਹ ਹਾਫਿਜ਼